ਉਹ ਜੁਗਨੀ ਮੇਰੀ ਛੋਰੀ ਸੈ, ਤੈਂ ਉਹਦੇ ਲਈ ਪਰੇਸ਼ਾਨ ਹੋਣਾ ਬੰਦ ਕਰ ਦੇ। ਉਹਨੇ ਕਰ ਵੀ ਲਈ ਹੋਣੀ ਹੈ ਤਿਆਰੀ। ਉਹਦੇ ਲਈ ਤਾਂ ਮੈਨੂੰ ਕਦੇ ਵੀ ਚਿੰਤਾ ਹੋਈ ਵੀ ਨਹੀਂ। ਨਾਲੇ ਮੈਨੂੰ ਹੁਣ ਉਹਦੀ ਨਹੀਂ ਤੇਰੀ ਚਿੰਤਾ ਹੈ। ਤੂੰ ਮੈਨੂੰ ਇਸ ਲਈ ਛੇਤੀ ਘਰ ਬੁਲਾ ਰਹੀ ਹੈ ਕਿਉਂਕਿ ਜਦੋਂ ਤੱਕ ਮੈਂ ਟਾਈਮ 'ਤੇ ਨਹੀਂ ਆਉਣਾ ਟੈਚ ਹੀ ਬੰਦ ਨਹੀਂ ਹੋਣਾ ਜੁਗਨੀ ਦਾ। ਇੰਨਾ ਸਮਾਨ ਜੋ ਪਾ ਦੇਣਾ ਸੈ ਤੂੰ ਉਹਦੇ 'ਚ, ਪਰ ਮੈਂ ਤੰਨੇ ਰੋਕੂ ਨਾ। ਸਮਝੂ ਮਾਂ ਦਾ ਦਿਲ ਸੈ। ਸਾਡੀ ਬੇਟੀਆਂ ਹੈਗੀ ਹੀ ਇੰਨੀ ਪਿਆਰੀਆਂ ਨੇ, ਕੀ ਕਰੀਏ। ਆਪਣੇ ਆਪ ਤੋਂ ਦੂਰ ਕਰਦਿਆਂ ਜੀ ਵੀ ਤਾਂ ਦੁੱਖੇ ਸੈ, ਪਰ ਭੇਜਣਾ ਤਾਂ ਪੜੇਗਾ ਹੀ। ਵੇਖ ਭਗਵਾਨ ਨੇ ਬਦਲਾਓ ਜ਼ਿੰਦਗੀ ਦਾ ਨਿਯਮ ਸੈ। ਜੁਗਨੀ ਹੁਣ ਛੋਟੀ ਨਹੀਂ ਰਹੀ, ਵੱਡੀ ਹੋ ਗਈ ਸੈ, ਸਮਝਦਾਰ ਹੋ ਗਈ ਸੈ।